वाहिगुरु जी का खालसा, वाहिगुरु जी की फतेह। गुरमुख प्यारियो, आपां अज सतगुरु दे शब्द की विचार करके ये गल समझनी है कि ये जो जीव है ना, यह परमात्मा का ही बच्चा है, यह खुद ही परमात्मा है। सच्चे पातशाह समझाउणा करदे ने, नानक गुरमुख आप पछाणे प्रभ जैसे अविनाशी। सानूं अपने आप की पछाण करनी चाहिए है। जदों तक असीं अपने आप नूं शरीर समझदे आ ना, उदों तक असीं फिर भरम दे विच हुंदे आ, भुलेखे दे विच हुंदे आ। महाराज सच्चे पातशाह कहिंदे, तुसीं शरीर नहीं हो, तुसीं शरीर विच आए होए हो। शरीर एक प्लेटफार्म है, एक ग्राउंड है। इस शरीर विच आ के तुसीं एक खेल खेलना हुंदा। खेल की है? परमात्मा तो विछड़न दे नाल खेड़ शुरू हो जाता है, परमात्मा दे नाल मिलाप नाल खेड़ दी समाप्ति हो जाती है। और एक पासे साडा मन हुंदा, एक पासे पंजे हुंदे, काम क्रोध लोभ मोह हंकार। इन्हां पंजां ने साडे मन नाल खेलना हुंदा, इन्हां ने पंजां ने रब तो दूर करना हुंदा, साडे मन ने मिलना हुंदा। आपां कई वारी जदों देखदे आ ना, कोई दो टीमां खेडदियां ने ना, एक पासे कोई ट्रॉफी रखी हुंदी है, शील्ड रखी हुंदी है, दो टीमां खेडदी, एक पासे ट्रॉफी पई हुंदी है, शील्ड पई हुंदी है, जिहड़ी जितदी है टीम उहनूं मिलदी है। जदों साडा मन जितदा है, इहनूं फिर शील्ड मिलदी है, ट्रॉफी, वाहिगुरू अकाल पुरख राम अल्लाह, वह ट्रॉफी के रूप में, शील्ड रूप में इहनूं प्राप्त हुंदा है। हुण असीं कोशिश करते हैं परमात्मा नूं मिलण दी, पर पंजे नहीं मिलन दिंदे। काम क्रोध लोभ मोह हंकार इहनूं उधर नूं जाणे नहीं दिंदे। महाराज सच्चे पातशाह गुरबाणी विच समझाउणा करदे ने, पंच दूत चित वैभिकारा, माया मोका इह पसारा। असी बाणी पढ़न लगे सी, सिमरन करन लगे, संगत करन लगे सी, काम दा विचार आ गया, क्रोध दा आ गया, लोभ दा आया। जदों फिर मन नूं विचार आ जांदा, मन दा बैलेंस बिगड़ जांदा, बैलेंस हिल जांदा। फिर की करदा, संगत करन गया सी, उत्थे काम दा विचार आ गया, क्रोध दा आ गया, लोभ दा आ गया, ऐसा बैलेंस हिलिया, सारा संगत दा समय एवें लंघ गया, बैलेंस लोटे नहीं आया। इन्हां ने पंजां ने साडे मन दा बैलेंस बिगाड़ना हुंदा है। ते महाराज सच्चे पातशाह कहिंदे, भाई जिहड़ा खिडारी खेड दे मैदान विच जाके चतन हो के नहीं ना खेडदा, वह हार जांदा है। महाराज कहिंदे, ज्ञानी होए सो चतन होए, अज्ञानी अंध कमाए, प्रभ की उस्तत करो संत मीत, सावधान एकाग्र चीत। जदों भाई तुसी संगत करनी है, सिमन करना, बाणी पढ़नी है, किसी गुरमुख के विचार सुनने ने, फिर चेतन होकर सुनया करो, क्योंकि पंजा ने सुन नहीं देना है। इन्हां पंजा ने रल के तुहानूं रब तों विछोड़िया है। मारक ने, पंच दूत मिलो पिरों बछोड़ी, भरम भरम रोवे हाथ पछोड़ी। इन्हां पंजा ने मिलकर रब तों विछोड़िया होया। यह पंजे ही निरंकार के दरवाजे अगे खड़े ने, सानू अंदर नहीं बढ़न देंदे। पांच पहरुआ दर में रहते, तिनका नहीं पत्यारा। ये पंजे जने काम क्रोध लोभ मोह हंकार सचखंड के दरवाजे ते खड़े है, निरंकार के मूहरे खड़े ने। इन्हां दा मारे कहने विश्वास ना करो। काम क्रोध लोभ मोह हंकार ये कोई ना कोई थोनू खिचियो रखदा। जिद्दन साडा मन इन्हां दी चुंगल विच्चों निकल गया ना, उदन यह रब का ही रूप है। इन्हां दी चुंगल विच्चों निकलना औखा है, पर जदों तक साढ़े मन विच परमात्मा नूं मिलण दी तड़फ नहीं पैदा हुंदी, उदों तक इन्हां तों खेड़ा नहीं छुटदा। इस करके संगत करनी बहुत जरूरी है। सानूं जदों असीं संगत करदे आ, साधु संत गुरमुख प्यारे परमात्मे दे सिफतां करके सानूं दसदे ने, उहदी कीमत दसदे ने, क्योंकि साढ़े असीं संसारी लोग कीमती वस्तु मगर बहुत भजदे आ। जे सानूं कह देवे ना भी उत्थे 500 रुपये के 5000 रुपया बना दिंदा कोई, असीं भज्जे जावांगे, पैर मिदा मैं कि दूए 500 रुपये के 5000 कोई कंपनी बना दें, पैर मिद दें, कीमती वस्तु मगर भजदे आ, असीं रब मगर भजदे नहीं। क्यों? सानूं उहदी कीमत का पता नहीं। फिर गुरमुख प्यारे समझाउंदे ने भी भरावा, तेरे अंदर वो आत्मा के रूप में रहिंदा, जिद्दण वो निकल गया तेरा संस्कार हो जाना, निशानी है उहदी। तेरे अंदर आत्मा के रूप में रहिंदा, जिद्दण वो निकल गया तेरा संस्कार हो जाना, निशानी है भी उहदे रहण करके तू इत्थे रह रहा, उहदे रहण करके तेरे नां ते रजिस्ट्रियां
तेरे संगी साथी तेरे होर बैंक बैलेंस तेरे नाल जुड़े हुए ने, उहदे जाण दे नाल सारा कुछ तेरे नाल कनैक्शन टुट जाणा। उहदी पछाण कर, उहदी पछाण तां होणी आ जे तुसीं अपनी पछाण करो। महाराज सच्चे पातशाह कहिंदे भाई अपनी पछाण किवें करिए। हुण कोई प्रसंग सुनाया गुरमुखां ने, कहिंदे भी एक शेर दा बच्चा सीगा, ਉਹ ਛੋਟੇ ਜਿਹੇ ਹੁੰਦੇ ਨੂੰ ਕੋਈ ਬੱਕਰੀਆਂ ਵਾਲਾ ਲੈ ਗਿਆ ਚੱਕ ਕੇ, ਛੋਟੇ ਜਿਹੇ ਹੁੰਦੇ ਨੂੰ ਉਹ ਬੱਕਰੀਆਂ ਵਾਲਾ ਲੈ ਗਿਆ, ਉਹਨੇ ਬੱਕਰੀਆਂ ਦੇ ਵਿੱਚ ਜਾ ਕੇ ਛੱਡ ਦਿੱਤਾ। ਬੱਕਰੀਆਂ ਦੇ ਵਿੱਚ ਹੌਲੀ ਹੌਲੀ ਪਲਦਾ ਪਲਦਾ ਵੱਡਾ ਹੋਇਆ, ਜਿਹੜਾ ਉਹਦੇ ਅੰਦਰ ਵਾਲਾ ਸ਼ੇਰ ਸੀਗਾ ਨਾ ਉਹ ਮਰ ਗਿਆ। ਉਹ ਬੱਕਰੀਆਂ ਵਾਲਾ ਜਿਹੜਾ ਬੱਕਰਾ ਬੱਕਰੀਪਣ ਸੀਗਾ, ਬੱਕਰੀਆਂ ਵਾਲੀ ਜ਼ਮੀਰ ਸੀ, ਉਹ ਖੜੀ ਹੋ। ਉਹ ਸ਼ੇਰ ਦਾ ਬੱਚਾ ਬੱਕਰੀਆਂ ਦੇ ਵਿੱਚ ਫਿਰਿਆ ਕਰੇ, ਉਹ ਬੱਕਰੀਆਂ ਵਾਂਗੇ ਆਵਾਜ਼ ਕੱਢਣ ਲੱਗ ਗਿਆ। ਇੱਕ ਦਿਨ ਕਿਤੇ ਸ਼ੇਰ ਲੰਘਿਆ ਜਾਂਦਾ ਸੀਗਾ, ਉਹਨੇ ਦੇਖਿਆ ਵੀ ਸ਼ੇਰ ਦਾ ਬੱਚਾ ਬੱਕਰੀਆਂ 'ਚ ਤੁਰਿਆ ਫਿਰਦਾ ਹੈ। ਉਹਨੇ ਬੁਲਾਇਆ ਵੀ ਭਾਈ ਉਰੇ ਆ, ਤੂੰ ਤਾਂ ਸ਼ੇਰ ਦਾ ਬੱਚਾ, ਤੂੰ ਇੱਥੇ ਕਿੱਥੇ ਬੱਕਰੀਆਂ 'ਚ ਤੁਰਿਆ ਫਿਰਦਾ? ਕਹਿੰਦਾ ਨਹੀਂ ਜੀ, ਮੈਂ ਤਾਂ ਬੱਕਰੀਆਂ ਜੀ। ਕਹਿੰਦਾ ਪਹਿਲਾਂ ਤੂੰ ਆਪਣੀ ਸ਼ਕਲ ਦੇਖ। ਉਹਨੂੰ ਪਾਣੀ ਦੇ ਵਿੱਚ ਕੋਲ ਲਿਜਾ ਕੇ ਨਾ ਉਹਦੀ ਸ਼ਕਲ ਦਿਖਾਈ, ਲੈ ਤੂੰ ਸ਼ਕਲ ਦੇਖ ਆਪਣੀ ਪਾਣੀ ਵਿੱਚ, ਨਾਲੇ ਮੇਰੀ ਸ਼ਕਲ ਦੇਖ, ਆਪਾਂ ਦੋਨਾਂ ਦੀ ਸ਼ਕਲ ਇੱਕੋ ਜਿਹੀ ਹੈ ਨਾ? ਕਹਿੰਦੇ ਹਾਂ ਜੀ, ਇੱਕੋ ਜਿਹੀ। ਅਤੇ ਕਹਿੰਦਾ ਲੈ ਮੈਂ ਹੁਣ ਫਿਰ ਗਰਜਦਾ, ਤੂੰ ਵੀ ਗਰਜ। ਫਿਰ ਉਹ ਗਰਜਿਆ, ਉਹਨੇ ਵੀ ਗਰਜ ਸ਼ੁਰੂ ਕੀਤੀ। ਜਦੋਂ ਦੋਨੇ ਜਣੇ ਗਰਜੇ, ਜਿਹੜਾ ਬੱਚਾ ਸੀ ਉਹ ਵੀ ਗਰਜਿਆ, ਅਤੇ ਜਿਹੜੀਆਂ ਬੱਕਰੀਆਂ ਸੀ ਉਹ ਡਰ ਗਈਆਂ ਵੀ ਆਹ ਤਾਂ ਸ਼ੇਰ ਆ ਬਈ, ਭੱਜ ਗਿਆ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਤੱਕ ਸਾਡਾ ਮਨ ਇਹ ਕਾਮ ਕ੍ਰੋਧ ਲੋਭ ਮੋਹ ਰੂਪੀ ਭੇਡ ਬੱਕਰੀਆਂ ਵਿੱਚ ਤੁਰਿਆ ਫਿਰਦਾ ਨਾ, ਫਿਰ ਇਹਨਾਂ ਦੇ ਰੂਪ ਬਣਿਆ ਫਿਰਦਾ। ਜਦੋਂ ਕਿਤੇ ਸਾਧੂ ਸੰਤ ਗੁਰਮੁਖ ਪਿਆਰੇ ਆ ਕੇ ਇਹਨੂੰ ਆਪਣੀ ਪਛਾਣ ਕਰਾਉਂਦੇ ਨੇ, ਉਹ ਜਿਹੜਾ ਗ੍ਰੰਥ ਨੇ ਉਹਨਾਂ ਦੇ ਸ਼ਬਦਾਂ ਦੇ ਵਿੱਚ ਸ਼ੀਸ਼ੇ ਵਿੱਚ ਇਹਨੂੰ ਦਿਖਾਉਂਦੇ ਨੇ ਵੀ ਆਹ ਦੇਖ ਲੈ ਭਰਾਵਾ, ਤੂੰ ਇਹ ਸਰੀਰ ਨਹੀਂ ਹੈਗਾ, ਤੂੰ ਕਾਮ ਨਹੀਂ ਹੈਗਾ, ਤੂੰ ਕ੍ਰੋਧ ਨਹੀਂ, ਤੂੰ ਲੋਭ ਨਹੀਂ ਹੈ, ਤੂੰ ਇਹਨਾਂ ਦੇ ਵਿੱਚ ਆ ਕੇ ਇੱਥੇ ਉਲਝ ਗਿਆ, ਤੂੰ ਸਰੀਰ ਨਾਲ ਜੁੜ ਗਿਆ। ਇਹਨਾਂ ਨੇ ਤੈਨੂੰ ਮਾਇਆ ਨਾਲ ਹੀ ਜੋੜਨਾ ਹੁੰਦਾ, ਤੈਨੂੰ ਇਹਨੇ ਸਰੀਰ ਨਾਲ ਜੋੜਨਾ ਹੁੰਦਾ। ਇਹ ਸਰੀਰ ਵੀ ਮਾਇਆ ਹੈ ਗੁਰਮੁਖ ਪਿਆਰੇ, ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਏ ਭਰਮ ਭੁਲਾਇਆ। ਜਦੋਂ ਮਨ ਨੂੰ ਇਹ ਸੋਝੀ ਆਉਂਦੀ ਹੈ ਕਿ ਮੈਂ ਤਾਂ ਪਰਮਾਤਮਾ ਦਾ ਬੱਚਾ, ਫਿਰ ਗੁਰਮੁਖ ਪਿਆਰੇ ਇਹਨੂੰ ਸ਼ਬਦ ਨਾਲ ਜੋੜਦੇ ਨੇ, ਸ਼ਬਦ ਨਾਲ ਜੋੜ ਕੇ ਫਿਰ ਇਹਨੂੰ ਅਚੇਤ ਅਵਸਥਾ ਵਿੱਚ ਲਿਜਾਂਦੇ ਨੇ, ਤ੍ਰੈ ਗੁਣਾਂ ਤੋਂ ਅਤੀਤ ਕਰਦੇ। ਮਾਰ ਕਹਿੰਦੇ ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹਾ ਭਗਤ ਨਰਾਰੀ, ਤ੍ਰੈ ਗੁਣ ਮੇਟੇ ਚੌਥੇ ਚਿੱਤ ਲਾਇਆ ਨਾਨਕ ਹਉਮੈ ਮਰ, ਬ੍ਰਹਮ ਲਾਇਆ ਪਵਨ ਪਾਣੀ ਅਗਨੀ ਵਿਸਰਾਓ ਤਹੀ ਨਿਰੰਜਨ ਸਾਚਾ ਨਾਉ। ਜਦੋਂ ਸਾਡਾ ਮਨ ਤ੍ਰੈ ਗੁਣਾਂ ਤੋਂ ਅਤੀਤ ਹੋ ਜਾਂਦਾ, ਵਿਚਾਰਾਂ ਫੁੰਨਿਆਂ ਤੋਂ ਰਹਿਤ ਹੋ ਜਾਂਦਾ, ਫੁਰ ਵਸਤਾ ਵਿੱਚ ਜਾਂਦਾ, ਅਚੇਤ ਵਸਤਾ ਵਿੱਚ ਜਾਂਦਾ, ਸੁਨ ਵਿੱਚ ਜਾਂਦਾ, ਉੱਥੇ ਜਾ ਕੇ ਫਿਰ ਮਨ ਨੂੰ ਆਪਣੀ ਪਛਾਣ ਹੁੰਦੀ ਹੈ, ਕਿਉਂਕਿ ਸਰੀਰ ਵਾਲਾ ਗਲਾਫ ਲੈ ਜਾਂਦਾ, ਇਹਨੂੰ ਮੌਤ ਵੀ ਕਹਿੰਦੇ ਆ। ਉੱਥੇ ਜਾ ਕੇ ਮਨ ਨੂੰ ਆਪਣੀ ਪਛਾਣ, ਕਹਿੰਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਜਦੋਂ ਮਨ ਅਚੇਤ ਅਵਸਥਾ ਵਿੱਚ ਜਾਂਦਾ, ਸੁਨ ਵਿੱਚ ਜਾਂਦਾ, ਸੁਨੇ ਮੈਨੇ ਜੀਰੋ ਹੁੰਦੀ ਹੈ, ਜਦੋਂ ਸਾਡੇ ਡਾਕਟਰ ਨੇ ਆਪਰੇਸ਼ਨ ਕਰਨਾ ਹੁੰਦਾ ਸਾਡੇ ਸੁਨ ਦਾ ਟੀਕਾ ਲਾਉਂਦਾ, ਉਹ ਸੁਨ ਜਦੋਂ ਉੱਥੇ ਸੁਨ ਵਿੱਚ ਜਾ ਕੇ ਅਚੇਤ ਵਿੱਚ ਅਵਸਥਾ ਵਿੱਚ ਜਾ ਕੇ ਜਾਗਦਾ, ਦੇਖਦਾ ਵੀ ਮੈਂ ਤੇ ਪਰਮਾਤਮਾ ਇੱਕੋ ਜਿਹੇ ਹੈ ਦੋਏ, ਫਿਰ ਇਹ ਉਸ ਵੇਲੇ ਨੂੰ ਪਤਾ ਲੱਗ ਜਾਂਦਾ ਵੀ ਮੈਂ ਵੀ ਪਰਮਾਤਮਾ ਦਾ ਹਿੱਸਾ ਹੈ। ਜਿਵੇਂ ਇੱਕ ਬੂੰਦ ਨਹੀਂ ਕਿਤੇ ਸਮੁੰਦਰ ਵਿੱਚੋਂ ਨਿਕਲ ਕੇ ਗੰਦੀ ਜਗ੍ਹਾ 'ਤੇ ਗਿਰ ਜਾਂਦੀ ਹੈ, ਉਹ ਫਿਰ ਗੰਦਗੀ 'ਚ ਮਿਲ ਕੇ ਉਹ ਆਪਣੇ ਆਪ ਨੂੰ ਗੰਦਗੀ ਉਹ ਸਮਝਦੀ ਹੈ। ਉਹ ਫਿਰ ਕੋਈ ਮਿਲਦਾ ਉਹਨੂੰ ਦੱਸਦਾ ਤੂੰ ਸਮੁੰਦਰੇ ਹੈ, ਸਮੁੰਦਰ ਦਾ ਹਿੱਸਾ ਹੀ ਆ, ਗੰਦਗੀ ਨਾਲ ਮਿਲਣ ਕਰਕੇ ਤੂੰ ਆਪਣੇ ਆਪ ਨੂੰ ਅਲੱਗ ਸਮਝ। ਉਹ ਫਿਰ ਉਹਨੂੰ ਦੱਸਦੇ ਵੀ ਤੂੰ ਇਸ ਗੰਦਗੀ ਨੂੰ ਫਿਲਟਰ ਕਰ ਦੇ, ਇੱਕ ਪਾਸੇ ਕਰ ਦੇ, ਫਿਰ ਤੂੰ ਸਮੁੰਦਰ ਵੱਲ ਨਿਗਾਹ ਮਾਰੀ, ਨਾਲੇ ਆਪਣੇ ਆਪ ਨੂੰ ਦੇਖੀ। ਉਹ ਫਿਰ ਜਦੋਂ ਫਿਲਟਰ ਹੋਈ, ਫਿਲਟਰ ਕਿਵੇਂ ਹੁੰਦੀ ਹੈ? ਜਦੋਂ ਅਸੀਂ ਸੰਗਤ ਵਿੱਚ ਜਾਂਦੇ ਹਾਂ ਔਗੁਣਾਂ ਨੂੰ ਛੱਡ ਦਿੰਦੇ ਹਾਂ, ਸਾਨੂੰ ਦੱਸਿਆ ਜਾਂਦਾ ਅਸੀਂ ਸੰਗਤ ਵਿੱਚ ਕਾਹਦੇ ਵਾਸਤੇ ਜਾਂਦੇ ਹਾਂ? ਔਗੁਣਾਂ ਦੇ ਛੱਡਣ ਵਾਸਤੇ। ਇਹ ਸਾਡੇ ਔਗੁਣ ਸਾਨੂੰ ਇਹੀ ਅਧੂਰਾ ਕਰ ਦਿੰਦੇ ਨੇ। ਜਦੋਂ ਕੋਈ ਬੰਦਾ ਮਰਦਾ ਆਪਾਂ ਉਹਦਾ ਮੂੰਹ ਦੇਖ ਕੇ ਕਹਿੰਦੇ ਪੂਰਾ ਹੋ ਗਿਆ, ਕੰਪਲੀਟ ਹੋ ਗਿਆ। ਇਹ ਜਦੋਂ ਸਾਡੇ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਸਾਡੇ ਔਗੁਣ ਵੱਧਦੇ ਚਲੇ ਜਾਂਦੇ, ਅਸੀਂ ਅਧੂਰੇ ਹੁੰਦੇ ਚਲੇ ਜਾਂਦੇ। ਜਦੋਂ ਅਸੀਂ ਸੰਸਾਰ ਤੋਂ ਨਿਰਲੇਪ ਹੋ ਜਾਂਦੇ ਹਾਂ, ਚੇਤ ਅਵਸਥਾ ਵਿੱਚ ਜਾਂਦੇ ਹਾਂ ਜਿੱਥੇ ਜਾ ਕੇ ਮਰਨ ਦੀ ਅਵਸਥਾ ਹੁੰਦੀ ਹੈ, ਇਹ ਫਿਰ ਪੂਰਾ ਹੋ ਗਿਆ, ਕੰਪਲੀਟ ਹੋ ਜਾਂਦਾ ਜਦੋਂ ਸੰਸਾਰ ਨਾਲੋਂ ਕਨੈਕਸ਼ਨ ਖੁੱਲ੍ਹ। ਤਾਂ ਉੱਥੇ ਜਾ ਕੇ ਫਿਰ ਮਨ ਨੂੰ ਪਛਾਣ ਹੁੰਦੀ ਹੈ ਵੀ ਮੈਂ ਤਾਂ ਰੱਬ ਵਰਗਾ ਹੀ ਹਾਂ, ਮੈਂ ਤਾਂ ਉਸ ਸਮੁੰਦਰ ਦੀ ਬੁੰਦਾ, ਮੈਂ ਤਾਂ ਇਸ ਗੰਦਗੀ ਵਿੱਚ ਮਿਲ ਕੇ ਮੈਂ ਆਪਣੇ ਆਪ ਨੂੰ ਗੰਦਗੀ ਸਮਝਦੀ। ਮਾਰੇ ਕਹਿੰਦੇ ਜਿਹੜਾ ਸਰੀਰ ਹੈ ਭਾਈ, ਇਹ ਸਰੀਰ ਕੀ ਹੈ? ਕਹਿੰਦੇ ਵਿਸ਼ਟਾ ਆਸਤ ਰਕਤ ਪਰੇਟੇ ਚਾਮ ਇਸ ਉੱਪਰ ਲੈ ਰੱਖੋ ਗਮਾਨ। ਇਹ ਜਿਹੜਾ ਸਰੀਰ ਹੈ ਇਹਦੇ ਵਿੱਚ ਗੰਦਗੀ, ਹੱਡੀਆਂ, ਖੂਨ, ਚਮ ਚ ਲਪੇਟਿਆ, ਹੋਰ ਕੀ ਹੈ? ਅਸੀਂ ਕਹਿੰਦੇ ਬਹੁਤ ਸੋਹਣਾ, ਬਹੁਤ ਸੋਹਣੀ, ਮਾਰੇ ਕੁਛ ਵੀ ਨਹੀਂ ਹੈ। ਇਹ ਕਹਿੰਦਾ ਹੱਡੀਆਂ, ਖੂਨ, ਗੰਦਗੀ, ਚਮ ਚ ਲਪੇਟਿਆ ਤੇਰੇ ਸਾਹਮਣੇ ਖੜਾ,
ਵਿਸ਼ਟਾ ਅਸਤ ਰਕਤ ਪਰੇਟੇ ਚਾਮ ਇਸ ਉੱਪਰ ਲੈ ਰੱਖ ਮਨ। ਤੂੰ ਤਾਂ ਪਰਮਾਤਮਾ ਦਾ ਬੱਚਾ ਸੱਚੇ ਪਾਤਸ਼ਾਹ ਨੇ ਮਨ, ਤੂੰ ਜੋਤ ਸਰੂਪ ਹੈ। ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਵਨਾਸੀ। ਤੁਸੀਂ ਆਪਣੇ ਆਪ ਦੀ ਪਛਾਣ ਕਰੋ, ਤੁਸੀਂ ਪਰਮਾਤਮਾ ਵਰਗੇ ਹੀ ਹੋ ਜਿਹੜਾ ਨਾਸ਼ ਨਹੀਂ ਹੁੰਦਾ, ਜਿਹੜਾ ਸਦਾ ਅਮਰ ਰਹਿਣ ਵਾਲਾ, ਜਿਹਨੂੰ ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮੇਰੇ ਹਾਂ ਸਮਾਏ। ਤੁਸੀਂ ਪਰਮਾਤਮਾ ਦੇ ਬੱਚੇ ਹੋ ਜਦੋਂ ਤੁਸੀਂ ਕਿਤੇ ਸੰਗਤ ਕਰਦੇ ਹੋ, ਕਿਤੇ ਗੁਰਮੁਖ ਜ਼ਿੰਦਗੀ 'ਚ ਮਿਲ ਜਾਂਦਾ ਹੈ। ਜਿਵੇਂ ਦਾਸ ਨੂੰ ਗੁਰਮੁਖ ਮਿਲੇ ਭਾਈ ਸੇਵਾ ਸਿੰਘ ਜੀ ਗੁਰਦੁਆਰਾ ਪ੍ਰਭ ਮਿਲਣੇ ਕਰਕੇ, ਉਹਨਾਂ ਨੇ ਐਸੀ ਠੋਕਰ ਮਾਰੀ ਮਨ ਨੂੰ ਜਗਾਇਆ, ਦੇਖਿਆ। ਉਸ ਤੋਂ ਬਾਅਦ ਫਿਰ ਜਦੋਂ ਮਨ ਜਾਗਦਾ, ਫਿਰ ਉਹ ਤੋਂ ਬਾਅਦ ਸੌਂਦਾ ਨਹੀਂ ਹੈ, ਫਿਰ ਉਹ ਸਦਾ ਵਾਸਤੇ ਹੀ ਨਿਰੰਕਾਰ ਨੂੰ ਦੇਖਦਾ ਰਹਿੰਦਾ ਹੈ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।